ਨੋਟਾਂ ਨਾਲ ਭਰੇ ਹੋਏ ਆਹ ਬਾਕਸ ਕਿਸੇ ਹੋਰ ਦੇ ਨਹੀਂ, ਸਗੋਂ ਫੌਜ ਦੇ ਲਾਸਟ ਨਾਇਕ ਦੇ ਅਹੁਦੇ ਤੋਂ ਰਿਟਾਇਰਡ ਹੋ ਕੇ ਬਾਬਾ ਬਣੇ ਭੁਪਿੰਦਰ ਸਿੰਘ ਦੇ ਨੇ, ਜੋ ਇਸ ਵੇਲੇ ਪੁਲਿਸ ਦੀ ਗ੍ਰਿਫਤ 'ਚ ਮੂੰਹ ਟੱਕ ਕੇ ਖੜਾ ਹੈ। ਇਹ ਬਾਬਾ ਰਾਮਪਾਲ ਨੂੰ ਵੀ ਪਿੱਛੇ ਛੱਡ ਗਿਆ ਸੀ। ਸਾਬਕਾ ਫੌਜੀ ਦਾਅਵਾ ਕਰਦਾ ਸੀ ਕਿ ਉਹ ਫੂਕ ਮਾਰ ਕੇ ਨੌਕਰੀ ਲਗਵਾ ਦਿੰਦਾ ਹੈ। ਨੌਕਰੀ ਤਾਂ ਕੀ ਲੱਗਣੀ ਸੀ, ਉਲਟਾ ਬਾਬਾ ਉਹਨਾਂ ਤੋਂ ਐਸੇ ਆੜ 'ਚ ਪੈਸੇ ਜ਼ਰੂਰ ਠੱਗ ਲੈਂਦਾ। ਇਸ ਅਖੌਤੀ ਬਾਬੇ 'ਤੇ ਇੱਕ ਨਹੀਂ ਸਗੋਂ ਠੱਗੀ ਦੇ 20 ਮਾਮਲੇ ਦਰਜ ਨੇ। ਅੰਮ੍ਰਿਤਸਰ ਦੇ ਛੇਹਟਾ ਦੇ ਰਹਿਣ ਵਾਲੇ ਬਾਬੇ ਨੇ ਜਦੋਂ ਲੋਕਾਂ ਨੂੰ ਸ਼ਹਿਰ 'ਚ ਮੋਟੀਆਂ ਕੁੰਡੀਆਂ ਲਾਈਆਂ ਤਾਂ ਰਾਤੋ ਰਾਤ ਪੰਜਾਬ ਛੱਡ ਕੇ ਰਾਜਸਥਾਨ ਦੇ ਅਲਵਰ 'ਚ ਰਹਿਣ ਲੱਗ ਪਿਆ। ਬਾਬੇ ਦਾ ਰੂਪ ਧਾਰ ਕੇ ਲੋਕਾਂ ਤੋਂ ਕੀਤੀ ਗਈ ਲੁੱਟ ਦਾ ਪੈਸਾ ਅਤੇ ਸੋਨਾ ਜਦੋਂ ਪੁਲਿਸ ਦੇ ਹੱਥ ਲੱਗਾ ਤਾਂ ਪੁਲਿਸ ਵੀ ਹੈਰਾਨ ਰਹਿ ਗਈ। 16/8/2019 ਨੂੰ ਹੋਈ ਸੀਗੀ। ਇਹਦੇ ਵਿੱਚ ਜਿਹੜਾ ਐਕਿਊਜ਼ ਸੀਗਾ ਉਹਦਾ ਨਾਂ ਹੈਗਾ ਭੁਪਿੰਦਰ ਸਿੰਘ ਉਸ ਬਾਬਾ। ਹੀ ਇਜ਼ ਅ ਰਿਟਾਇਰਡ ਐਕਸ ਸਰਵਿਸਮੈਨ ਫਰੋਮ ਆਰਮੀ। ਉਹਨਾਂ ਦੇ ਉੱਤੇ ਕੰਪਲੇਂਟ ਆਈ ਸੀਗੀ ਕਿ ਉਹਨਾਂ ਨੇ 400 BC ਕੀਤੀ ਹੈ, ਠੱਗੀ ਮਾਰੀ ਹੈ ਕਾਫੀ ਲੋਕਾਂ ਦੇ ਨਾਲ, ਇਹ ਕਹਿ ਕੇ ਕਿ ਉਹ ਉਹਨਾਂ ਨੂੰ ਕਿਸੇ ਸਰਕਾਰੀ ਨੌਕਰੀ 'ਤੇ ਲਵਾ ਦੂਗਾ। ਅਤੇ ਅਸੀਂ ਪਰਚਾ ਦਰਜ ਕਰ ਲਿਆ ਸੀਗਾ। ਅਸੀਂ ਤਫਤੀਸ਼ ਦੇ ਵਿੱਚ ਸਾਨੂੰ ਟੈਕਨੀਕਲ ਹੋਰ ਇਨਫੋਰਮੇਸ਼ਨ ਜਦੋਂ ਆਈ ਹੈ, ਉਹ ਬੰਦੇ ਦੀ ਸਾਨੂੰ ਪਤਾ ਲੱਗਿਆ ਸੀਗਾ ਉਹ ਯਹਾਂ ਤੋਂ ਭੱਜ ਕੇ ਉੱਥੇ ਅਲਵਰ 'ਚ ਰਹਿ ਰਿਹਾ ਸੀਗਾ ਰਾਜਸਥਾਨ 'ਚ। ਅਤੇ ਅਸੀਂ ਆਪਣੀ ਪਾਰਟੀ ਭੇਜੀ ਅਤੇ ਉਹਨੂੰ ਫੜ ਲਿਆ ਉੱਥੋਂ, ਅਤੇ ਸਾਨੂੰ ਬਰਾਮਦਗੀ ਵੀ ਹੋ ਗਈ ਹੈ। 35,52,000 ਬਰਾਮਦਗੀ ਹੋਈ ਹੈ ਵਿਦ ਸਮ ਜਵੈਲਰੀ। ਇਹ ਬਾਬਾ ਜੀ ਪਾਠ ਵਗੈਰਾ ਕਰਦੇ ਸੀਗੇ, ਕਥਾ ਵਗੈਰਾ ਜਵਾਨੀ, ਅਤੇ ਥੋੜ੍ਹਾ ਬੋਲਚਾਲ 'ਚ ਮਿੱਠੇ ਸੀਗੇ, ਤੋ ਜਿਹੜਾ ਲੋਕ ਕਹਿੰਦੇ ਆ ਕਿ ਇਸ ਕਰਕੇ ਉਹ ਫਸ ਗਏ ਜਾਲ 'ਚ। ਇਹ ਜਿਹੜਾ ਕਹਿ ਰਹੇ ਆ ਜੀ ਆਰਮੀ 'ਚ ਲਵਾਉਣ ਦੇ ਕਲਾਸ 4 ਨਹੀਂ, ਪਹਿਲਾਂ ਹਾਲੇ ਕੀ ਹਾਲ ਕੀ ਖੜੀ ਕੋਈ ਸਾਡੀ ਨੌਲੇਜ 'ਚ ਨਹੀਂ ਆਇਆ, ਬਟ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਲਾਂਸ ਨਾਇਕ ਤੋਂ ਰਿਟਾਇਰਡ ਹੈ। ਨਹੀਂ ਉਹ ਅਭੀ ਤਫਤੀਸ਼ ਜਾ ਰਹੀ ਹੈ ਅਭੀ ਹਾਲੇ ਕੀ। ਕਿੰਨੇ ਚਾਂਸਸ ਆਏ ਨੇ, ਕਿੰਨੇ ਕੁ ਲੋਕ ਆ ਗਏ? ਸਾਨੂੰ ਲਗਭਗ 20 ਕੇ ਕਰੀਬ ਬੰਦਿਆਂ ਨੇ ਐਪਲੀਕੇਸ਼ਨਾਂ ਦਿੱਤੀਆਂ, ਪਰਚਾ ਦਰਜ ਹੋਣ ਤੋਂ ਬਾਅਦ ਵੀ ਦਿੱਤੀਆਂ, ਅਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਕਰ ਲਿਆ। ਅਭੀ ਬਤਾਇਆ 20 ਕੇ ਕਰੀਬ ਆਈਆਂ ਐਪਲੀਕੇਸ਼ਨ। ਜੋ ਪ੍ਰੋਸੀਜਰ ਕਿੰਨੇ ਕਿੰਨੇ ਨਹੀਂ ਉਹ ਵੱਖ ਵੱਖ ਹੈਗੇ, ਕਿਸੇ ਤੋਂ ਵੱਧ ਹੈਗੇ ਕਿਸੇ ਤੋਂ ਘੱਟ ਹੈਗੇ, 2 ਲੱਖ ਵੱਖ ਵੱਖ ਅਮਾਊਂਟ। ਫਿਲਹਾਲ ਬਾਬਾ ਇਕੱਲਾ ਹੀ ਲੋਕਾਂ ਨੂੰ ਫੂਕਾ ਮਾਰਦਾ ਸੀ ਜਾਂ ਫਿਰ ਇਸ ਦੇ ਨਾਲ ਕੋਈ ਹੋਰ ਹੈ, ਇਹ ਬਾਬਤ ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਬਿਊਰੋ ਰਿਪੋਰਟ, ਹਕੀਕਤ ਟੀਵੀ।